सत श्री अकाल जी। रोजाना आज तक बिजनेस खास से फास्ट वे देख रहे समूह दर्शकों का स्वागत करते हैं। इस वेले अज असी पार्क गैम बुढ़ा मल पार्क के पहुँचे हाँ। तो इस बारे असी पार्क के हालात बारे तुहानूं दसांगे कि इस पार्क का की इस वेले किस तरह का हालात बनया हुआ। आओ तुहानूं इस पार्क के रूबरू करवाने हैं। काफ़ी चर्चा च रहिंदे ने वो साडे नाल मौजूद ने रीतिका भगत जी। अज असी पार्क कैंप अपने बुढ़ा मल पार्क काफ़ी फेमस है तो इस एरिए इको एक पार्क है, काफ़ी बड़ा भी पार्क है। जिस जगह पर आप गल करिए तो इस जगह पर काफ़ी समय पहला दशहरा भी मनाया जाता सीगा। तो इस वेले इस पार्क के उस तो बाद इस पार्क में काफ़ी वधिया बनाता गया। तो अज इस पार्क में देखते हुए भी लोग इस जगह पर आना पसंद नहीं करते, की कारण की है तो तुसी दसो विस्तार सहित कि इसका कारण तो इस देख रहे कोहरा कि बंदा कर रहा है जी। यह पार्क सब तो पहले जब मेरा बर्थ होया मैं इस पार्क में देखती आ रही हाँ। सब तो पहले तो इस पार्क में दशहरा लगता सी उस टाइम। चलो जिस टाइम इतने दशहरा लगता सी उस टाइम चलो पार्क की डिवेलपमेंट नहीं हो सकती सी क्योंकि इतने दशहरा लगता सी ते होर भी मतलब काफ़ी इतने गंद मंद पिया रहिंदा सी। मतलब कि मैं सुनन च आया भी कि इतने बहुत ज़्यादा गंद मंद पिया रहिंदा सी। उस तो बाद देखा जाए तो अकाली भाजपा की सरकार सी 2008 के पार्क का डिवेलपमेंट होया सी। उस तो पहले पार्क का कोई डिवेलपमेंट नहीं होया सी। 2008 के पार्क के डिवेलपमेंट तो बाद इतने असी फुहारा भी लगवाया सी, जबकि पानी की समस्या होने करके मैं इतने फुहारा भी लगाया गया सी, एक ट्यूबवैल भी लगाया गया सी, प्लस 50 बेंचेस लगाए गए सी जिन्हां विचों मतलब कि 2008 तो बाद 5 साल सरकार रही है 8, 9, 10, 11, 12, 1, 13। 2013 तो बाद इतने कोई डिवेलपमेंट नहीं किसे दिते जाते। एम सी जरा इतने पहले एम सी उन्होंने भी बहुत ज़्यादा ग्रांटा मिले थी, जाने कि ग्रांटा मिलने के बावजूद भी उन्हें ना तो कोई पार्क का सुधार करवाया है तो ना ही जो इतने फुहारे वगैरह लगते से ना ही वह ठीक करवाए हैं। तो जे गल करिए इसलिए मेरे ध्यान में यह भी आया कि शीतल जी ने भी पार्क के ग्रांट वास्ते पैसे दिते से जी। तो मीडिया से काफ़ी चर्चा च भी रहे कि शीतल जी ने पैसे दिते सन तो उस पार्क में सुधार करने वास्ते उस तो पहला शायद इस पार्क के 2 सोसाइटियां बनाई गई सन तो जिहड़े कि दूसरी सोसाइटी कहिंदा कि असी काम करांगे तो पहली सोसाइटी नूं मना भी कर दिता गया सीगा। तो इस वेले इस जगह के उत्ते फिर वह पहली सोसाइटी पुरानी सोसाइटी नूं भी ये काम देता गया कि तुसी करो काम। कि सुनन च यह भी है कि ये जरा साडे मौजूदा MLA है उन्होंने ये गल किया कि तुसी इस पार्क का काम करो ते तुहानू पैसे दिते जाणगे जिहड़ा मतलब कि कारपोरेशन वालों आ रहा या MLA फंड चो आएगा या MLA साहब देणगे। तुहाडा की कहना है इस वेले की हालात है पार्क के ते इस वेले लोकी क्यों नहीं आना पसंद? नियम होंगे मैं खुद इस पार्क में जाना पसंद नहीं करती क्योंकि यह पार्क बैठने के लायक ही नहीं है। मैं खुद इवनिंग सैर कर जाती हूँ पर मैं बहुत कहते हुए अफसोस हो रहा है कि मैं अपने वेस्ट एरिए पार्क छड़ के अपने एरिए पार्क छड़ के खुद मॉडल हाउस सैरा ग्राउंड में इवनिंग सैर कर जाती हूँ। आफ्टर बंद करने का टाइम भी होंगे वा, क्लोजिंग टाइम ऐसा होना चाहिए था, बल्कि 6 to 9 लगा लो 6 to 10 लगा लो। पर एक ऐसी एक पार्क ऐसी है जी पूरा दिन और पूरा टाइम ही खुली रहती है। तो पार्क के अंदर जो बजुर्ग आ बंदे आ मुंडे आ जो कोई काम नहीं करते, कोई नशेड़िए आ घरों परेशान, मतलब कि इतने आके वेले बैठे रहेंगे, मतलब कि जुआ खेलते आ, नशे लगाते आ, टीके लगाते आ, तो समझ नहीं आती। सो जे देखा जाए तो हालांकि ये भी सुनने च आया एरिया के लोगों ने यह भी कहा कि शाम वेले इस जगह पर जरा कि थाना इंचार्ज साहब या उन्होंने कोई टीम आती है शाम को जरूर चैकिंग वास्ते आती है, थोड़ा इस बारे की कहना कि ये आते हैं कि नहीं आते? मैं देखिया सी जी, मैं इस गल तो झूठ नहीं बोलना चाहती कि मैं अपने आप ही देखिया वा, मैं अखी देखी तो विश्वास करती हूँ, मैं अपनी अखी देखिया कि सिर्फ 3 दिन आए उस तो बाद इतने कोई नहीं आया। प्लस पार्क के विच 2 माली भी बोलते हैं। अच्छा जी, माली भी बोलते हैं पार्क की देख रेख रही, पर यह माली सिर्फ मैं 2008 के सिर्फ 5 साल ही देखे, 5 साल तो बाद इतने कोई माली नहीं देखे। 2012 तो बाद अज 2024 हो गया वा, इतने कोई माली नहीं देखिया है कोई भी पार्क देख रेख वास्ते। मैनू यह गल समझ नहीं आ रही कि जी पार्क का माली है, 2 माली होने के बावजूद उन्होंने सैलरी कितने जा रही है? जहाँ तो उन्होंने सैलरी कोई MC खा रहा वा, जहाँ फिर वे माली आ किसी अफसर के घर काम लगे, पर यह गल वधिया नहीं हैगी। सो जेकर जगह दे तो सफाई का बिल्कुल ही मतलब कि जरा ध्यान नहीं दिता गया और जिहड़े कि घा घू देखते पे हैं इसलिए इस जगह के उत्ते हालात देखने को सानू मिल रहे कि इस जिहड़े जगह के उत्ते लोग घूमन आते हैं वह बीमारी का
ਬਿਮਾਰੀ ਭਜਾਉਣ ਨੂੰ ਕੀ ਆਉਣਗੇ, ਸਗੋਂ ਬਿਮਾਰੀ ਲੈ ਕੇ ਇੱਥੇ ਜਾਉਣਗੇ। ਅਤੇ ਆਓ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਇਹਦੇ ਨਾਲ ਹੀ ਜੀਤਕਾ ਭਗਤ ਜੀ ਸਾਨੂੰ ਦੱਸਣਗੇ ਕਿ 50 ਬੈਂਚਾਂ ਹੈਗੇ ਕਿ ਨਹੀਂ। ਜੀਤਕਾ ਜੀ, ਤੁਸੀਂ ਕਹਿ ਰਹੇ ਸੀਗੇ ਕਿ 50 ਬੈਂਚ ਬਾਰੇ ਜੀ ਤੁਸੀਂ ਦੱਸੋ। ਮੇਰੇ ਕੋਲ ਫੋਟੋ ਹੈਗੀ ਜਿਹਦੇ ਵਿੱਚ ਅਸੀਂ ਅਨਾਊਂਸ ਕੀਤੇ ਹੋਏ ਕਿ 50 ਬੈਂਚਸ ਹੈਗੇ ਆ ਪਾਰਕ ਦੇ ਨਾਮ 'ਚ। ਅਤੇ ਇਸ ਵੇਲੇ ਤੁਹਾਨੂੰ ਕਿੰਨਾ ਲੱਗਦਾ ਕਿ ਕਿੰਨੇ ਕੁ ਬੈਂਚ ਹੈ? ਹੁਣ ਕਾਊਂਟ ਹੀ ਕਰਨੇ ਪੈਣਗੇ, 50 ਹੈਗੇ ਆ ਜਾਂ 50 ਤੋਂ ਘੱਟ ਹੈ। ਕੀ ਸਾਡੇ ਕੈਮਰੇ 'ਤੇ ਜਿਹੜੀ ਤੁਸੀਂ ਦੱਸੋਗੇ ਕਿ ਬੈਂਚਾਂ ਕਿੰਨੀਆਂ ਹੈਗੀਆਂ? ਵੈਸੇ ਮੈਂ ਵੀ ਕਦੀ ਕਾਊਂਟਿੰਗ ਨਹੀਂ ਕੀਤੀ, ਚਲੋ ਅੱਜ ਮੌਕਾ ਮਿਲਿਆ ਕਾਊਂਟਿੰਗ ਕਰ ਲੈਂਦੇ ਹਾਂ। ਚਲੋ टूटे हो 18 हो चुके हैं, 18 ਤੇ 19 ਹੈ ਤੇ ਉਹ ਜਿਹੜਾ ਟੁੱਟਿਆ 19 ਤੇ 20 21 22 ਆਓ ਇਸ ਨਾਲ ਹੀ 23 24 30 26 27 ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈ, 50 ਚੀਜ਼ਾਂ ਲਿਖੀਆਂ ਹੋਈਆਂ, 50 ਵਿੱਚੋਂ 38 ਨਿਕਲੀ ਆ, ਬਾਕੀ ਕਿੱਥੇ ਗਈਆਂ 12 ਤੇ ਮੈਨੂੰ ਆਪ ਹੀ ਨਹੀਂ ਪਤਾ ਲੱਗਦਾ ਪਿਆ। ਸ਼ਾਇਦ ਹੋ ਸਕਦਾ ਆਪਾਂ ਕਹਿ ਸਕਦੇ ਕਿ ਜਿਹੜਾ ਕਿ ਕੁਰਸੀਆਂ ਕੋਈ ਵੀ ਚੀਜ਼ਾਂ ਅਸੀਂ ਪੂਰਾ ਪ੍ਰੂਫ ਦੇ ਨਾਲ ਅਸੀਂ ਚੱਲਦੇ ਆ। ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ ਪਾਰਕ, ਇੱਕ ਟਿਊਬਲ, ਇੱਕ ਵੇਅਰ, 50 ਬੈਂਚਸ, 8 ਗੇਮਸ, ਇੱਕ ਫੰਕਸ਼ਨ, ਇੱਕ ਰੂਮ, ਸ਼ਿਵ ਮੰਦਰ। 50 ਟੇਬਲਸ ਦੇ ਵਿੱਚੋਂ 38 ਟੇਬਲ ਨਿਕਲੇ ਆ, ਪਲੱਸ ਇਹਨਾਂ ਦੀ ਗੇਮਸ ਵੀ ਸਾਰੇ ਟੁੱਟੀਆਂ ਹੋਈਆਂ, ਪਲੱਸ 2 ਮਾਲੀ ਵੀ ਆ, ਜਦਕਿ ਇੱਥੇ ਕੋਈ ਮਾਲੀ ਨਹੀਂ ਹੈਗਾ। 2008 ਤੋਂ ਬਾਅਦ 5 ਸਾਲ 2008 ਤੋਂ ਬਾਅਦ 5 ਸਾਲ ਇੱਥੇ ਇੱਕ ਮਾਲੀ ਰਿਹਾ ਸੀ, ਉਸ ਤੋਂ ਬਾਅਦ 12 ਸਾਲ ਹੋ ਗਏ ਆ, ਨਾ ਕੋਈ ਮਾਲੀ ਰਿਹਾ ਵਾ ਅਤੇ ਨਾ ਕੁਝ ਕੋਈ ਦੇਖ ਰੇਖ ਹੋਈ ਆ। ਸਮਝ ਨਹੀਂ ਆ ਰਹੀ ਕਿ ਮਾਲੀ ਦੇ ਪੈਸੇ ਕੌਣ ਖਾ ਰਿਹਾ ਵਾ, ਜਾਂ ਤਾਂ ਮਾਲੀ ਕਿਸੇ ਅਫਸਰ ਦੇ ਘਰ ਕੰਮ ਕਰਨ ਲੱਗਾ ਵਾ, ਪਰ ਇਹ ਗਲਤ ਗੱਲ ਆ ਕਿ ਜੇ ਉਹਦੀ ਡਿਊਟੀ ਪਾਰਕ ਵਿੱਚ ਆ ਉਹਨੂੰ ਆਪਣੇ ਘਰ ਵਿੱਚ ਲੈ ਕੇ ਜਾਣਾ, ਜਾਂ ਫਿਰ ਮਾਲੀ ਹੁਣ ਦੇਖੋ। ਇਸ ਵੇਲੇ ਦੇਖ ਪਾ ਰਹੇ ਕਿ ਪਾਰਕ ਦਾ ਹਾਲਾਤ ਅਤੇ ਕੂੜੇ ਇਸ ਵੇਲੇ ਬਹੁਤ ਜ਼ਿਆਦਾ ਇਸ ਵੇਲੇ ਜਗ੍ਹਾ ਦੇ ਉੱਤੇ, ਹਾਲਾਂਕਿ ਬਰਸਾਤ ਦਾ ਮੌਸਮ ਹੈ, ਇਸ ਜਗ੍ਹਾ ਦੇ ਉੱਤੇ ਕੀੜੇ ਮਕੌੜੇ ਆ ਸਕਦੇ ਅਤੇ ਲੋਕਾਂ ਨੂੰ ਲੜ ਵੀ ਸਕਦਾ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਮੰਨਿਆ ਜਾਏਗਾ। ਅਤੇ ਇਸ ਵੇਲੇ ਅਸੀਂ ਆਪਣੇ ਕੋਸ਼ਿਸ਼ ਕਰਾਂਗੇ ਔਫਿਸ ਦਾ ਹਾਲ ਵੀ ਦਿਖਾਈਏ ਆਪਾਂ ਜੀ, ਔਫਿਸ ਦਾ ਹਾਲ ਦਿਖਾ ਦਿਓ ਮਾੜਾ ਬਾਹਰ। ਮੈਨੂੰ ਵੀ ਇੰਨੀ ਸਮੈਲ ਆ ਰਹੀ ਅਤੇ ਪ੍ਰਸ਼ਾਸਨ ਵੱਲੋਂ ਅਸੀਂ ਉਮੀਦ ਕਰਦੇ ਹਾਂ ਸਾਡੇ ਜਿਹੜੇ ਆਪਣੇ ਜਿਹੜੇ ਕਾਰਪੋਰੇਸ਼ਨ ਜਿਹੜੇ ਕਿ ਕਮਿਸ਼ਨਰ ਸਾਹਿਬ ਨੇ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਜਿੰਨੇ ਵੀ ਪੈਸੇ ਦਿੱਤੇ ਜਾਂਦੇ ਆ, ਸੋ ਉਸ ਨੂੰ ਪੂਰੀ ਤਰ੍ਹਾਂ ਦੇਖ ਰੇਖ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਕਾਰਜ ਕੀਤਾ ਜਾਵੇ, ਤਾਂ ਕਿ ਜਿਹੜਾ ਕਿ ਲੋਕਾਂ ਨੂੰ ਅੱਛਾ ਵਾਤਾਵਰਨ ਮਿਲ ਸਕੇ। ਸੋ ਸਾਡੇ ਨਾਲ ਜਿੰਦਗਾ ਜੀ ਹੈ। ਹਾਂਜੀ ਜਿੰਦਗਾ ਜੀ, ਅਖੀਰ 'ਚ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਪ੍ਰਸ਼ਾਸਨ ਨੂੰ ਅਤੇ ਸਾਡੇ ਮੌਜੂਦਾ ਸਰਕਾਰ ਨੂੰ?
ਮੈਂ ਇੱਕ ਇਹ ਮੈਸੇਜ ਦੇਣਾ ਚਾਹਾਂਗੀ ਕਿ ਇਹ ਪਾਰਕ ਜਿਹੜੀ ਹੈ ਲੋਕਾਂ ਦੇ ਪਾਰਕ ਜਿਹੜੀ ਅਫਸਰ ਦਾ ਧਿਆਨ ਵਿੱਚ ਲਿਆਂਦੀ ਜਾਵੇ ਤਾਂ ਜੋ ਪਾਰਕ ਦਾ ਕੁਝ ਬਚੇ ਜਿਹੜੇ ਲੋਕੀ ਬਾਹਰ ਸੈਰ ਕਰਨ ਜਾਂਦੇ ਆ ਉਹ ਮਤਲਬ ਕਿ ਇੱਥੇ ਹੀ ਆ ਕੇ ਸੈਰ ਕਰਨ ਤਾਂ ਇਸ ਪਾਰਕ ਨੂੰ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਜਾਵੇ। ਸੋ ਇਸ ਵੇਲੇ ਅਸੀਂ ਦੇਖੇ ਆ ਕਿ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਇਸ ਜਗ੍ਹਾ ਤੇ ਕਿਹੜੀਆਂ ਕਿਹੜੀਆਂ ਖਾਮੀਆਂ ਦੇਖੀਆਂ ਤੁਸੀਂ ਉਹ ਵੀ ਦੱਸੋ ਸਾਡੇ ਦਰਸ਼ਕਾਂ ਨੂੰ। ਇੱਕ ਤੇ ਪਾਰਕ ਦੇ ਵਿੱਚ ਬਹੁਤ ਜ਼ਿਆਦਾ ਕਚਰਾ ਕੁਚਰਾ ਹੈਗਾ ਵੇ ਇੱਕ ਤੇ ਪਾਰਕ ਦਾ ਕੋਈ ਟਾਈਮਿੰਗ ਨਹੀਂ ਹੈਗਾ ਨਾ ਖੋਲਣ ਦਾ ਨਾ ਬੰਦ ਕਰਨ ਦਾ ਸਿਰਫ ਇੱਥੇ ਇੱਕ ਅਸੀਂ ਇੱਕ ਮਾਲੀ ਦੀ ਜ਼ਰੂਰਤ ਮਹਿਸੂਸ ਕਰਦੇ ਹਾਂ ਤੇ ਇੱਕ ਵਾਚਮੈਨ ਦੀ ਜ਼ਰੂਰਤ ਮਹਿਸੂਸ ਕਰਦੇ ਹਾਂ ਤਾਂ ਜੋ ਪਾਰਕ ਨੂੰ ਟਾਈਮ ਨਾਲ ਖੋਲੇ ਤੇ ਟਾਈਮ ਨਾਲ ਬੰਦ ਕਰੇ ਤੇ ਇਸ ਤੋਂ ਇਲਾਵਾ ਇੱਕ ਮਾਲੀ ਹੋਣਾ ਚਾਹੀਦਾ ਵਾ ਤਾਂ ਜੋ ਪਾਰਕ ਦੇ ਅੰਦਰ ਕੋਈ ਇੰਨਾ ਕੂੜਾ ਕਚਰਾ ਨਾ ਹੋਵੇ ਤੇ ਬੂਟਿਆਂ ਦੀ ਸਹੀ ਤਰ੍ਹਾਂ ਦੇਖ ਰੇਖ ਕਰ ਸਕਾਂ ਕਿਉਂਕਿ ਜੇ ਬੂਟੇ ਹੀ ਸੁਰੱਖਿਅਤ ਹੋਣਗੇ ਤਾਂ ਅਸੀਂ ਸੁਰੱਖਿਅਤ ਹੋਵਾਂਗੇ ਕਿਉਂਕਿ ਉਹਨਾਂ ਤੋਂ ਹੀ ਅਸੀਂ ਆਕਸੀਜਨ ਲੈਣੀ ਹੈ। ਸੋ ਇਸ ਵੇਲੇ ਆਪਣੇ ਦੇਖਿਆ ਜਾਵੇ ਤੇ ਜਿਹੜਾ ਆਪਣੇ ਜਿਹੜਾ ਹੁਣ ਪੁਰਾਣੀ ਜਿਹੜੀ ਕਮੇਟੀ ਹੈ ਉਹ ਦੇਖ ਰੇਖ ਕਰਦੀ ਹੈ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਜੀ ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਪਾਰਕ ਨੂੰ ਸਹੀ ਤਰ੍ਹਾਂ ਦੇਖ ਰੇਖ ਕਰਨ ਜੇ ਦੇਖ ਰੇਖ ਨਹੀਂ ਕਰ ਸਕਦੇ ਤੇ ਪਾਰਕ ਦੀ ਕਮੇਟੀ ਚੇਂਜ ਕੀਤੀ ਜਾਵੇ ਤੇ ਦੋ ਕਮੇਟੀਆਂ ਬਣਾਈਆਂ ਗਈਆਂ ਸੀ ਉਹਦੇ ਬਾਰੇ ਵੀ ਤੁਹਾਡਾ ਕੀ ਜਿੱਥੇ ਬਈ ਦੋ ਕਮੇਟੀਆਂ ਹੋਣ ਉੱਥੇ ਤਾਂ ਕੋਈ ਕੰਮ ਸਿਰੇ ਚੜਦਾ ਨਹੀਂ ਹੈਗਾ ਜਾਂ ਤਾਂ ਕਮੇਟੀ ਇੱਕ ਕਰ ਲਓ ਤੇ ਜਾਂ ਫਿਰ ਆਪਸ ਵਿੱਚ ਸਮਝੌਤਾ ਕਰ ਲਓ ਕਿੰਨੇ ਬਾਰੇ ਵੀ ਬਈ ਪੁਰਾਣੀ ਕਮੇਟੀ ਨਹੀਂ ਕੰਮ ਕਰਦੀ ਨਵੀਂ ਕਰੇਗੀ ਪਰ ਨਵੀਂ ਵੀ ਨਹੀਂ ਪਰ ਜੇ ਹੁਣ ਨਵੀਂ ਵੀ ਨਹੀਂ ਕਰ ਸਕਦੇ ਹੁਣ ਤੀਸਰੀ ਥੋੜੀ ਨਾ ਬਣਾਵਾਂਗੇ ਤੇ ਉਹਨਾਂ ਨੂੰ ਆਪਸ ਵਿੱਚ ਸਹਿਮਤ ਦੇ ਚਾਹੀਦੇ ਕਿ ਅਸੀਂ ਆਪਸ ਵਿੱਚ ਗੱਲਬਾਤ ਨਾਲ ਜਿਹੜੀ ਕੋਈ ਸਾਡਾ ਆਪਣਾ ਆਪਸੀ ਝਗੜਾ ਵਾ ਉਹਨੂੰ ਅਸੀਂ ਖਤਮ ਕਰਕੇ ਤੇ ਲੋਕਾਂ ਦੇ ਹਿੱਤ ਬਾਰੇ ਸੋਚੀਏ। ਜਿਹੜੀ ਫੰਡਿੰਗ ਆ ਰਹੀ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਫੰਡਿੰਗ ਤੇ ਫਿਰ ਵੀ ਜੇ ਉਹਨਾਂ ਡਿਵੈਲਪਮੈਂਟ ਨਹੀਂ ਕਰਨੀ ਤੇ ਫੰਡਿੰਗ ਉਹਨਾਂ ਨੇ ਆਪਣੇ ਘਰਾਂ ਵਿੱਚ ਹੀ ਪਾਣੀ ਹੈ। ਹਾਲਾਂਕਿ ਇਹਦੀ ਡਿਵੈਲਪਮੈਂਟ ਵਾਸਤੇ ਵੀ ਕਾਫੀ ਦੋ ਵਾਰੀ ਪੈਸੇ ਦਿੱਤੇ ਗਏ ਉਹ ਪੈਸੇ ਹੀ ਗਏ ਕਿਤੇ ਇਹ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ? ਜੇ ਫੰਡਿੰਗ ਵਾਸਤੇ ਪੈਸੇ ਆਏ ਹੁੰਦੇ ਇੱਥੇ ਪੈਸੇ ਲੱਗੇ ਹੋਏ ਲੱਗਣੇ ਚਾਹੀਦੇ ਸੀ ਜਦਕਿ ਇੱਥੇ ਤਾਂ ਮੈਨੂੰ ਕੋਈ ਪੈਸਾ ਲੱਗਾ ਹੋਇਆ ਲੱਭਦਾ ਹੀ ਨਹੀਂ ਪਿਆ ਹੈਗਾ। ਕੁਛ ਜਿਹੜੇ ਲੋਕ ਇੱਥੇ ਬੈਠੇ ਹੋਏ ਸੀ ਉਹਨਾਂ ਨੂੰ ਵੀ ਗੱਲਬਾਤ ਕਰਾਂ ਕੀ ਨਾਮ ਹੈ ਤੁਹਾਡਾ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਜਗ੍ਹਾ ਤੇ ਆਉਂਦੇ ਹੋਏ? ਯਹਾਂ ਤੇ ਮੇਰਾ 42 ਸਾਲ ਹੋ ਗਏ ਪੰਜਾਬ ਮੇ ਤੇ ਆਜ ਬੈਠੇ ਹੋਏ ਇਸ ਪਾਰਕ ਮੇ ਆਤੇ ਹੋਏ ਕਿ ਕਬ ਸੇ ਆ ਰਹੇ ਹੋ ਕੈਸੇ ਲੱਗ ਰਹਾ ਹੈ ਪਾਰਕ ਕਹਾਂ? ਪਾਰਕ ਸਫਾਈ ਨਹੀਂ ਹੈ ਸਰ, ਸਫਾਈ ਨਹੀਂ ਹੈ। ਕਭੀ ਆਤੇ ਹੈ ਸਫਾਈ ਵਾਲੇ ਯਹਾਂ ਪਰ? ਕਭੀ ਕਾਲ ਆਤੇ ਹੈ ਮੈਂ ਰੋਜ਼ ਨਹੀਂ ਆਤੇ। ਸਫਾਈ ਕੌਣ ਸਾ ਕਿ ਆਪਣੇ ਉਹ ਆਤੇ ਹੈ ਮਾਲੀ ਆਤੇ ਕਿ ਨਹੀਂ? ਮਾਲੀ ਕਹਾਂ ਜਾ, ਮਾਲੀ ਨਹੀਂ ਹੈ। ਤਾਂ ਹਾਲਾਂਕਿ ਇਹਨੇ ਇਹ ਕਮੇਟੀ ਮੈਂਬਰ ਕਹਿ ਰਹੇ ਕਿ ਹਮਨੇ ਮਾਲੀ ਵੀ ਰੱਖਾ ਹੋਇਆ ਹੈ। ਹਾਂ ਕੋਈ ਨਹੀਂ ਰੱਖਾ ਹੈ, ਮਾਲੀ ਵੀ ਨਹੀਂ ਰੱਖਾ ਹੈ, ਡੇਲੀ ਭੇਜਦੇ ਪੂਰਾ ਹੋਏ ਜੇ ਲੋਕ ਮਾਲੀ ਦੱਸਦਾ ਹੈ। ਸੋ ਇਸ ਦੇ ਨਾਲ ਹੀ ਸਾਡੇ ਨਾਲ ਮੌਜੂਦ ਨੇ ਰੀਤਿਕਾ ਜੀ, ਦਿਖਾਉਣ ਲੱਗੇ ਆ ਪਾਰਕ ਦਾ ਹਾਲਾਤ ਜਿਹੜਾ ਕਿ ਇਸ ਵੇਲੇ ਕਿਸ ਤਰ੍ਹਾਂ ਦਾ ਹਾਲ ਹੈ। ਸੋ ਇਸ ਵੇਲੇ ਕੀ ਹੈ ਇਹ, ਕੀ ਹੈ ਮਤਲਬ ਕਿ ਕੀ ਦਿਖਾ ਰਹੇ ਹੋ, ਕੀ ਇਹ ਹੈ ਕੀ ਇਹ ਦੱਸੋ? ਇਹ ਕਾਹਦੇ ਵਾਸਤੇ ਬਣਾਇਆ ਗਿਆ ਟੋਏ ਦੱਸ ਸਕਦੇ ਜੀ? ਮੈਨੂੰ ਵੀ ਨਹੀਂ ਪਤਾ ਜੀ ਕਾਹਦੇ ਵਾਸਤੇ ਬਣਾਇਆ ਗਿਆ। ਮੈਂ ਜਦ ਵੀ ਇਹ ਪਾਰਕ ਜਾਂਦੀ ਹਾਂ ਪਾਰਕ ਵਿੱਚ ਆ ਕੇ ਦੇਖਦੀ ਹਾਂ ਤੇ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਦੱਸਦੀ ਹਾਂ। ਤੁਹਾਡਾ ਕੀ ਕਹਿਣਾ ਇਸ ਬਾਰੇ ਕਿ ਪਾਰਕ ਦੇ ਵਿੱਚ ਇਸ ਵੇਲੇ ਕੀ ਆਪਣੇ ਜਿਹੜਾ ਕਿ ਹਾਲਾਤ ਤੁਸੀਂ ਦੇਖ ਰਹੇ ਹੋ? ਕੂੜਾ ਕਰਕਟ ਜਿਹੜਾ ਕਿ ਕਾਫੀ ਸਾਰੀਆਂ ਢੇਰ ਸਾਰੀਆਂ ਚੀਜ਼ਾਂ ਹੈ ਔਰ ਇਸ ਵੇਲੇ ਅਸੀਂ ਦੇਖ ਰਹੇ ਇੱਥੋਂ ਦੇ ਪਾਰਕ ਪਾਣੀ ਵਾਲੇ ਭਾਰੋ ਕੈਂਪ ਬੁੱਢਾ ਮੱਲ ਪਾਰਕ ਜਿਹੜਾ ਕਿ ਕਾਫੀ ਇਸ ਵੇਲੇ ਖਸਤਾ ਹਾਲਾਤ ਲਗਾਤਾਰ ਅਸੀਂ ਕਈ ਵਾਰੀ ਮੀਡੀਆ ਦੇ ਵਿੱਚ ਆ ਕੇ ਦਿਖਾ ਚੁੱਕੇ ਹਾਂ ਪਰ ਪ੍ਰਸ਼ਾਸਨ ਅੱਖ ਬੰਦ ਕਰਕੇ ਆਫਿਸ ਦੇ ਵਿੱਚੋਂ ਬਾਹਰ ਨਿਕਲਣ ਤੋਂ ਸ਼ਾਇਦ ਗੁਰੇਜ਼ ਕਰ ਰਿਹਾ। ਉਸ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ, ਕਿ ਆਪਣੇ ਜਿਹੜੇ ਜਗ੍ਹਾ ਦੇ ਉੱਤੇ ਦੇਖਣਾ ਚਾਹੀਦਾ, ਆਪਣੇ ਏਰੀਆ ਨੂੰ ਦੇਖਣਾ ਚਾਹੀਦਾ। ਸੋ ਹੈਲਥ ਡਿਪਾਰਟਮੈਂਟ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹ ਚੀਜ਼ਾਂ ਨੂੰ ਜ਼ਰੂਰ ਦੇਖਿਆ ਜਾਵੇ। ਸੋ ਸਾਡੇ ਨਾਲ ਮੌਜੂਦ ਨੇ ਰੀਤਿਕਾ ਭਗਤ ਜੀ, ਦੱਸਣਗੇ ਰੀਤਿਕਾ ਭਗਤ ਜੀ ਤੁਸੀਂ ਦਿਖਾ ਰਹੇ ਹੋ ਕਿ ਹਾਲਾਤ ਕੀ ਤੁਹਾਨੂੰ ਪਤਾ ਲੱਗਾ? ਇੱਥੋਂ ਦੀ ਪਾਣੀ ਵਾਲੀ ਟੈਂਕੀ ਹੈ ਜੋ ਕਿ 2005 ਮਤਲਬ ਕਿ 5 ਦੇ ਵਿੱਚ ਮੇਰੇ ਵੀ ਸ਼ਾਇਦ ਬਣੀ ਸੀ। ਉਸ ਤੋਂ ਬਾਅਦ ਪਾਣੀ ਦੀ ਟੈਂਕੀ ਖਰਾਬ ਹੋ ਗਈ ਹੈ। ਇਹਦੀ ਕੋਈ ਡਿਵੈਲਪਮੈਂਟ ਕਰਨ ਵਾਸਤੇ ਅੱਜ ਤੱਕ ਇੱਥੇ ਕੋਈ ਨਹੀਂ ਵੜਿਆ ਹੈਗਾ। ਵੋਟਾਂ ਲੈਣ ਹਰ ਕੋਈ ਆਉਂਦਾ ਵਾ ਪਰ ਇਹ ਡਿਵੈਲਪਮੈਂਟ ਕਰਨ ਵਾਸਤੇ ਕੋਈ ਨਹੀਂ ਆਉਂਦਾ ਜੀ। ਜੇ ਦੇਖਿਆ ਜਾਵੇ ਜੇ ਇਹ ਪਾਣੀ ਦੀ ਟੈਂਕੀ ਠੀਕ ਹੋ ਜੇ, ਇਹਦੀ ਡਿਵੈਲਪਮੈਂਟ ਹੋ ਜੇ, ਪਿੱਛੋਂ ਸਾਰਾ ਕੁਝ ਸਹੀ ਹੋ ਜੇ ਤਾਂ ਕੈਂਪ ਦੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਉਹ ਦੂਰ ਹੋ ਜਾਏਗੀ ਜੀ। ਇਹ ਕੀ ਮਤਲਬ ਕਿ ਇਹ ਕੀ ਪਾਣੀ ਦਾ ਕੀ ਇੱਥੇ ਪਾਣੀ ਲੀਕੇਜ ਹੋ ਰਿਹਾ ਕੀ ਹੋ ਰਿਹਾ ਜੀ? ਸਰ ਪਾਣੀ ਲੀਕੇਜ ਨਹੀਂ, ਇਹ ਬਾਰਿਸ਼ ਦਾ ਪਾਣੀ ਹੈ। ਅੱਛਾ ਬਾਰਿਸ਼ ਦਾ ਪਾਣੀ, ਹਾਂ ਟੈਂਕੀ ਤੇ ਆਲਰੇਡੀ ਬੰਦ ਹੋਈ ਹੈ, ਕੀ ਪਤਾ ਟੈਂਕੀ ਦੇ ਵਿੱਚ ਸੱਪ ਨਾ ਵੜੇ ਹੋਣ। ਅੱਛਾ ਟੈਂਕੀ ਬੰਦ ਹੈ ਜੀ, ਹਾਂ ਟੈਂਕੀ ਡਿਵੈਲਪਮੈਂਟ ਹੋਣ ਵਾਲੀ, ਟੈਂਕੀ ਦੀ ਕੋਈ ਡਿਵੈਲਪਮੈਂਟ ਨਹੀਂ ਹੈਗੀ। ਜੇ ਟੈਂਕੀ ਦੀ ਡਿਵੈਲਪਮੈਂਟ ਹੋਏ ਤੇ ਲੋਕੀ ਪਾਣੀ ਤੋਂ ਕੱਲ ਹੀ ਤਰਸਦੇ ਆ। ਪਾਣੀ ਦੀ ਡਿਵੈਲਪਮੈਂਟ ਹੋਈ ਹੋਈ, ਟੈਂਕੀ ਠੀਕ ਹੋਏ ਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਨਾ ਪੁੱਜੇ ਟਾਈਮ ਤੇ। ਤੇ ਤੁਹਾਨੂੰ ਕੀ ਲੱਗਦਾ ਹੈ ਕਿਹੜੀਆਂ ਚੀਜ਼ਾਂ ਸੁੱਟੀਆਂ ਹੋਈਆਂ ਇਹਨਾਂ ਨੇ? ਇਹ ਬੱਚਿਆਂ ਵੱਲੋਂ ਸੁੱਟਿਆ ਗਿਆ ਕਿ ਲੋਕਾਂ ਵੱਲੋਂ ਸੁੱਟਿਆ ਗਿਆ, ਕਿਸ ਤਰ੍ਹਾਂ ਤੁਸੀਂ? ਇਹ ਲੋਕਾਂ ਵੱਲੋਂ ਵੀ ਸੁੱਟਿਆ ਗਿਆ, ਬੱਚਿਆਂ ਵੱਲੋਂ ਵੀ ਸੁੱਟਿਆ ਗਿਆ, ਦੋਨਾਂ ਵੱਲੋਂ ਵਾਲੇ ਜਿਹੜੇ ਇੱਥੇ ਇਹਨੇ ਛੇੜੀ ਜਿਹੜੇ ਵਿਹਲੇ ਆ ਕੇ ਬੈਠੇ ਰਹਿੰਦੇ ਆ। ਸੋ ਇਸ ਵੇਲੇ ਕਿੰਨੇ ਬਾਈ ਕਿੰਨੇ ਦਾ ਜਗ੍ਹਾ ਹੈ ਤੁਸੀਂ? 250x250 ਦੀ ਪਾਰਕ ਹੈ ਜੀ। ਕਾਫੀ ਵੱਡਾ ਮਤਲਬ ਕਿ ਏਰੀਆ ਮੰਨਿਆ ਜਾ ਰਿਹਾ ਹੈ ਜੀ। ਪਰ ਜਦੋਂ ਮੈਂ ਸਪੀਚ ਕਰਦੀ ਵੀ ਆ ਪਿੱਛੋਂ ਮੈਨੂੰ ਆਵਾਜ਼ਾਂ ਆ ਰਹੀਆਂ, ਬੱਤੇ ਪਿੱਛੋਂ ਆਵਾਜ਼ਾਂ
मक्खी मच्छर काफी अटैक कर रहे हैं। सो आओ इस होर भी जगह तुम दिखाने, इस जगह काफी गंदगी है। असि प्रशासन को यही अपील करते हैं कि इस जगह ज्यादा तो ज्यादा देखा तो सुधारिया जाए, ताकि प्रशासन जी सुती पई है उन्होंने जा खुले कि जेकर इस जगह के उत्ते कोई बंदा अगर इस जगह पर सैर कर आता है उसनों कुछ हो गया तो कि ये प्रशासन जिम्मेवार बनेगा। हालात इस टाइम माड़े ही लग रहे हैं, बट हम देखो असी तो अपने वालों कोशिश कर रहे हैं, साड़ी प्रधान भी बहुत कोशिश कर रहे हैं, पर असी चाह रहे हैं कि साड़ी बाकी जिस को जो नहीं हो सकया साड़ी प्रधान कर सके। सो इस वेल देख रहे हैं कि काफ़ी इस जगह के उत्ते हालांकि शराब दियाँ बोतल भी खाली मिली हैं, हालांकि जिस तरह के दरवाजे भी टुटे हुए है, टैंकी भी नहीं चल रहा, इस तरह अपने पंजा जरा कि कुर्सियाँ काफ़ी सारिया लगाई गई, कुर्सियाँ आप गिनती की ऑन द स्पॉट, पर कुर्सियां सानू बहुत ही घट मिली 38 मिली। सो तुहाडा की कहना है इस जगह के उत्ते जिहड़ी आ घपलेबाजी हो रहा है, या की इहनू की कहांगे, किहड़े शब्दां नू आपां यूज करांगे? पर इही है कि जिन्हां नू 50 कुर्सियां दा ठेका मिलिया सी उन्हां ने 38 भेजतियां, 12 ओह खा गए जां अपने घर चला लिया उन्होंने। की आप घर चलाना कहोंगे या एक होर चीज़ देखी जाए, तो जिस तरह की कोई भी चीज़ हुंदा है प्रशासन उसनू वेरीफाई करता है, फिर जाके साइन करता है, फिर जाके मतलब कि पेमेंट आती है। मैं लगता प्रशासन देखने नहीं आ रहा कि उन्होंने 50 कुर्सियां भेजिया भी कि नहीं भेजी। अच्छा जी, पर दिखाया गया कि 50 कुर्सियां है। हाँ, तो प्रशासन सानू आके जवाब दे भी 50 कुर्सियां कितने है जी। तो जिस तरह की देखा जाए कि इस जगह के उत्ते माली भी लगाया गया, पर वो आ नहीं रहा, हालांकि एक बंदे ने कहा कि आ रहा, पर देखा जाए जो आ रहा तो सफाई क्यों नहीं हो रहा? देखो मैं इतने 35 साल हो गए जी, 35 साल जो कह रहे 2-3 साल माली हैगा सी, पर मैं लगती मैं तो लगता मैं 2-3 साल चो ही नहीं उन्होंने देखा। अच्छा जी, तो एक टाइमिंग जरा कह रहा खोलन का या बंद कर पार्क का जरूर होना चाहिए। अच्छा जी, क्योंकि जरूर अगर 9 तो 9 बजे तो 6 बजे तो लैके साढ़े रात 9 बजे तक ला लो, 10 बजे तक ला लो, पर इतने कोई टाइमिंग नहीं हैगी है, क्योंकि जोड़ा भी आंदा अद्धी रात को कोई भी गड्डी लैके कोई भी कुछ भी लैके अंदर वड़ सकता है। अगर इतने टाइमिंग होएगी ना, गेट टाइम से बंद होएगा, तो मैं समझती हाँ पार्क का हाल अच्छा हो सकता है। की मांग करते हो इस वे तुम मौजूदा सरकार तो या सारे प्रशासन कारपोरेशन टीम तो की मांग करते हो, जो कमिश्नर साहब नु की कहना चाहोगे? कॉर्पोरेशन कमिश्नर साहब बस है पार्क की सुधार होवे, सफाई होवे, बच्चे अच्छे नाल इत्थे खेल सकन, टाइमिंग अच्छी होवे, माली रखे ताकि पेड़ पौधे की सेवा कर सके, अगर पेड़ पौधे की सेवा नहीं करेंगे तो मुरझा जाएंगे।